हाँ जी, आ मधानी ਨੂੰ ਵੀ ਆਪਾਂ ਝਾਲਰਾਂ ਲਾ ਕੇ ਪਿੱਤਲ ਵਰਕ ਕਰਨਾ ਜੀ। ਜਿਸ ਤਰ੍ਹਾਂ ਆਪਾਂ ਚੱਕੀ ਕਰੀ ਸੀਗੀ ਨਾ ਝਾਲਰਾਂ ਲਾ ਕੇ ਪਿੱਤਲ ਵਰਕ, ਉਵੇਂ ਹੀ ਆਪਾਂ ਆ ਮਧਾਣੀ ਲੱਗੇ ਆ ਜੀ ਝਾਲਰਾਂ ਲਾ ਕੇ ਪਿੱਤਲ ਦੇ ਕੋਕਿਆਂ ਦੇ ਨਾਲ ਇਹਨੂੰ ਮਧਾਣੀ ਨੂੰ ਪਿੱਤਲ ਵਰਕ ਕਰਨਾ। ਤੁਸੀਂ ਵੀ ਚਰਖਾ ਜਾਂ ਚੱਕੀ ਜਾਂ ਮਧਾਣੀ ਜਾਂ ਸੰਦੋਖ ਪਿੱਤਲ ਵਰਕ ਕਰਾਉਣਾ, ਸਾਡਾ ਨੰਬਰ ਕਰ ਲਓ ਜੀ ਨੋਟ 8264144620। ਪਿੰਡ ਹੈਗਾ ਜੀ ਸਾਡਾ ਜੋਧਾ, ਜ਼ਿਲ੍ਹਾ ਹੈਗਾ ਜੀ ਲੁਧਿਆਣਾ। ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ। ਆਪਣੇ ਘਰ ਪਿਆ ਪੁਰਾਣਾ ਪੰਜਾਬੀ ਸੱਭਿਆਚਾਰ ਸਾਡੇ ਕੋਲੋਂ ਤਿਆਰ ਕਰਵਾਓ ਜੀ, ਅਤੇ ਨਵਾਂ ਵੀ ਬਣਵਾਉਣਾ ਉਹ ਵੀ ਸਾਡੇ ਕੋਲੋਂ ਬਣਵਾਓ ਜੀ। ਹੁਣ ਆਪਾਂ ਇਹਨੂੰ ਮਧਾਣੀ ਨੂੰ ਲੱਗਿਆ ਜੀ ਝਾਲਰਾਂ ਲਾ ਕੇ ਪਿੱਤਲ ਵਰਕ ਕਰਨ, ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ।